ਮੇਰਾ ਨਾਮ ਸੁਖਵੀਰ ਸਿੰਘ ਹੈ ਜੀ। ਕੀ ਕੰਮ ਕਰਦੇ ਜੀ? ਪਿੰਡ ਮਲੋਟੀ ਨਵੇਂ ਵਾਟਰ ਪੰਪ ਪ੍ਰੋਜੈਕਟ ਦਾ ਕੰਮ ਕਰਦੇ ਜੀ। ਪਾਣੀ ਨਹੀਂ ਮਤਲਬ ਸਪਲਾਈ ਹੋ ਰਹੀ, ਕੀ ਕਾਰਨ ਕੀ ਹੈ? ਪਾਣੀ ਜੀ ਸਾਨੂੰ ਘੱਟ ਤੋਂ ਘੱਟ ਜੀ 1.5 ਸਾਲ ਦੇ ਨੇੜੇ ਕਰੀਬ ਹੋ ਗਏ ਜੀ ਬਾਈਪਾਸ ਦਾ ਕੰਮ ਚੱਲਿੰਦਾ ਜੀ ਫਾਲਕਾ ਰੋਡ ਅਬੋਹ ਰੋਡ 'ਤੇ ਜੀ, ਜਿਹੜਾ ਕਿ ਸਾਡਾ ਕਰਮਗੜ੍ਹ ਸੂਏ ਤੋਂ ਪਾਣੀ ਆਉਂਦਾ ਜੀ ਪਿੰਡ ਮਲੋਟ ਦੇ ਵਿੱਚ, ਉੱਥੇ ਮੋਟਰ ਲੱਗੀ ਜਿਹੜੀ ਪਾਈਪਲਾਈਨ ਰਾਹੀਂ ਪਾਣੀ ਆਉਂਦਾ ਜੀ ਸਾਨੂੰ ਪਿੰਡ ਮਲੋਟ ਨੂੰ ਜੀ। ਉਹਨਾਂ ਨੇ ਸਾਨੂੰ ਕਰੀਬ ਜੀ ਕਈ ਥਾਵਾਂ ਤੋਂ ਉਹਨਾਂ ਨੇ JCB ਦਾ ਕੰਮ ਚੱਲਦਾ ਜੀ, ਸਾਨੂੰ ਕਿਤੇ ਪੈਪ ਕਿਤੋਂ ਤੋੜ ਦਿੰਦੇ ਆ, ਉਹ ਸਾਰੀ ਪੈਪ ਦੇ ਵਿੱਚ ਗੱਬ ਭਰ ਦਿੰਦੀ ਆ, ਉਸ ਤੋਂ ਉਹੀ ਗੱਬ ਮੁੜ ਕੇ ਜਦੋਂ ਰਿਪੇਅਰ ਕਰਦੇ ਆ ਪੈਪ, ਉਹ ਸਾਡੇ ਵਾਟਰ ਵਾਹ ਟੈਂਕ ਦੇ ਵਿੱਚ ਗੱਬ ਆ ਜਾਂਦੀ ਹੈ, ਕੁਛ ਉਹਦੇ ਕਰਕੇ ਸਾਡੇ ਪਿੰਡ ਦਾ ਪਾਣੀ ਜਿਹੜਾ ਗੰਧਲਾ ਹੋ ਜਾਂਦਾ, ਤੋ ਗੰਧਲਾ ਸਾਨੂੰ ਪਰਵਾਹ ਸੀ ਕਿ ਸਾਡੇ ਕੋਲ ਇੰਨਾ ਵਾਟਰ ਵਾਹ ਦੇ ਵਿੱਚ ਫਿਲਟਰ ਵੀ ਕਾਫੀ ਛੋਟਾ, ਸਾਨੂੰ ਫਿਰ ਪਾਣੀ ਛੱਡਣਾ ਪੈਂਦਾ ਜੀ, ਕੁਛ ਸਾਨੂੰ ਜਿਹੜੀ ਪੈਪ ਟੁੱਟ ਜਾਂਦੀ ਛੇਤੀ ਸਾਡੀ ਰਿਪੇਅਰ ਨਹੀਂ ਕਰਾ ਕੇ ਦਿੰਦੇ, 5-6 ਦਿਨ ਟੱਪ ਜਾਂਦੇ, 10 ਦਿਨਾਂ ਤੋਂ ਪਾਣੀ ਬੰਦ ਪਿਆ ਪਿੰਡ ਦਾ, ਇਹਦਾ ਕੀ ਕਾਰਨ ਬਣਦੀ? ਹਾਂਜੀ, ਜਿਹੜਾ ਹਫ਼ਤੇ 10 ਦਿਨਾਂ ਤੋਂ ਪਾਣੀ ਬੰਦ ਪਿਆ ਸਾ, ਅਸੀਂ ਜਈ ਸਾਹਿਬ ਨਾਲ ਵੀ ਗੱਲ ਕੀਤੀ ਸੀ, ਅਸੀਂ ਉਹਨਾਂ ਕਿਹਾ ਸਾਡੀ ਪੁਰਾਣੀ ਪੈਪ ਟੁੱਟੀ ਆ, ਸਾਡੀ ਉਹ ਰਿਪੇਅਰ ਕਰਾ ਦਿਓ, ਸਾਡੇ ਪਿੰਡ ਦਾ ਪਾਣੀ ਚੱਲਦਾ ਰਹਿ ਜੂਗਾ, ਤੁਸੀਂ ਜਿਹੜੀ ਨਵੀਂ ਪੈਪ ਪਾ ਕੇ ਦੇਣੀ ਆ, ਤੁਸੀਂ ਆਲ ਓਵਰ ਜਦੋਂ ਨਵੀਂ ਪੈਪ ਕੰਪਲੀਟ ਹੋਊਗੀ ਉਦੋਂ ਤੁਹਾਡੇ ਜਿਹੜੇ ਜੋੜ ਬੰਦ ਹੋਏ ਪੁਰਾਣੀ ਪੈਪ ਬੰਦ ਕਰਕੇ ਨਵੀਂ ਪੈਪ ਚਾਲੂ ਕਰ ਦਿਓ। ਪਰ ਉਹਨਾਂ ਨੇ ਇਹ ਗੱਲ ਨਹੀਂ ਮੰਨੀ, ਮੈਂ ਪਿੰਡ ਵਾਲਿਆਂ ਨੂੰ ਇੱਕ ਦੋ ਜਣਿਆਂ ਨੂੰ ਫੋਨ ਵੀ ਕੀਤਾ ਵੀ ਬਾਈ ਤੁਸੀਂ ਮੌਕੇ ਦੇ ਉੱਥੇ ਆ ਜਾਓ, ਉਹ ਜਿਹੜੇ ਲੇਬਰ ਦੇ ਬੰਦੇ ਕੰਮ ਕਰਦੇ ਸੀ ਉਹ ਕਹਿੰਦੇ ਵੀ ਤੁਸੀਂ ਸਾਰਾ ਇਹ ਆਪਦੇ ਬਾਊ ਨੂੰ ਕਹਿੰਦੇ ਵੀ ਜਿਹੜਾ ਪਾਈਪਲਾਈਨ ਪਵਾਈ ਜਾਂਦਾ ਉਹਨੂੰ ਕਹਿੰਦੇ ਵੀ ਇਹ ਤਾਂ ਪਿੰਡਾਂ ਨੂੰ ਸੱਦਦਾ, ਉਹ ਕਹਿੰਦੇ ਜਿਹੜਾ ਮੇਨ ਬਾਊ ਪੈਪ ਪਾਈ ਜਾਂਦਾ ਜੀ, ਉਹ ਕਹਿੰਦੇ ਵੀ ਮੇਰਾ ਕੀ ਹੈ, ਕਹਿੰਦਾ ਮੈਂ ਆ ਜਾਊਗੀ ਪਬਲਿਕ ਇਕੱਠੀ ਹੋ ਕੇ ਆਜੂਗੀ ਤਾਂ ਮਲਿਕ ਸਰੂਰ ਦੇ ਵਿੱਚ ਕਹਿ ਦੂੰਗਾ ਵੀ ਮੈਨੂੰ ਪਬਲਿਕ ਨੇ ਪੈਪ ਨਹੀਂ ਪਾਉਣ ਦਿੱਤੀ, ਮੈਂ ਕੰਮ ਛੱਡ ਕੇ ਜਾਊਂਗਾ, ਉਹਦਾ ਹੀ ਕੰਮ ਛੱਡ ਕੇ ਜਾਊਗਾ, ਸਾਡੇ ਪਿੰਡ ਨੂੰ ਪਾਣੀ ਕਿੱਥੋਂ ਦੇਵਾਂਗੇ? ਸਾਡੀ ਮਜਬੂਰੀ ਬਣੀ ਪਈ ਆ, ਜਦੋਂ ਜਈ ਸਾਹਿਬ ਨੇ ਕਿਹਾ ਵੀ ਜਿੱਥੋਂ ਸਾਡੀ ਪੈਪ ਲੀਕ ਹੋਈ ਆ ਸਾਡੀ ਰਿਪੇਅਰ ਕਰਾ ਦਿਓ, ਸਾਡੇ ਪਿੰਡ ਦਾ ਪਾਣੀ ਚੱਲਦਾ ਰਹੂਗਾ, ਤੁਸੀਂ ਜਿਹੜੀ ਨਵੀਂ ਪੈਪ ਅਲੱਗ ਪਾ ਕੇ ਦੇਣੀ ਆ ਉਹ ਅਲੱਗ ਪੈਪ ਪਾ ਕੇ ਦੇ ਦਿਓ, ਜਦੋਂ ਮਤਲਬ ਸਾਡੇ ਪਿੰਡ ਦਾ ਪਾਣੀ ਟੈਂਕ ਭਰਿਆ ਹੋਊਗਾ ਤੇ ਜਦੋਂ ਵੀ ਸਾਡੇ 5-7 ਦਿਨ ਟੈਂਕ ਹਫ਼ਤਾ ਲੰਘ ਜੂਗੇ ਟੈਂਕ ਭਰੇ ਟੈਂਕ ਨਾਲ, ਸਾਨੂੰ ਟੈਂਕ ਭਰਨ ਨਹੀਂ ਦਿੱਤਾ ਇਹਨਾਂ ਨੇ ਬਿਨਾਂ ਪੁੱਛੇ, ਸਾਡੇ ਤਾਂ ਪੈਪਾਂ ਪੱਟ ਦੇਣਾ ਜੀ, ਉਹਦੇ ਕਰਕੇ ਸਾਡੇ ਪਿੰਡ ਦਾ 10 ਦਿਨ ਹੋ ਗਏ ਪਾਣੀ ਮੰਨਦੇ ਪਏ। ਹੁਣ ਕੋਈ ਮਸਲਾ ਕੋਈ ਗੱਲਬਾਤ ਹੋਈ ਆ? ਹੁਣ ਕੋਈ ਹੁਣ ਅੱਜ ਇਹਨਾਂ ਨੂੰ ਸੁਬਾਹ ਫੋਨ ਕੀਤਾ ਸੀ, ਸਾਨੂੰ ਕਹਿੰਦੇ ਸ਼ਾਮ ਨੂੰ 4 ਜਾਂ 4:30-5 ਵਜੇ ਵੀ ਮੋਟਰ ਛੱਡ ਕੇ ਦੇਖ ਲਓ, ਜਿਹੜਾ ਵੀ ਉੱਥੇ ਮੋਟਰ ਨਾਲ ਪਾਣੀ ਆਉਣਾ ਜੀ ਆਪਣਾ, ਬਿਨਾਂ ਅੱਗੇ ਸਿੱਧਾ ਤਾਂ ਅੱਗੇ ਤਾਂ ਪਾਣੀ ਆਉਣਾ ਨਹੀਂ ਗਈ। ਹੁਣ ਅਸੀਂ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਮੌਕੇ ਦਾ ਬੰਦਾ ਭੇਜੋ, ਪੈਪ ਲੀਕ ਵੀ ਹੋ ਸਕਦੀ ਆ ਦੁਬਾਰੇ ਜੇ ਰਿਪੇਅਰ ਕਰਨੀ ਪਈ, ਅਸੀਂ ਕਹਿੰਦੇ ਵੀ ਸਾਡੇ ਤੇ ਗੱਲ ਨਾ ਆਵੇ ਵੀ ਤੁਸੀਂ ਬਿਨਾਂ ਪੁੱਛੇ ਦੱਸੋ ਤੁਸੀਂ ਮੋਟਰ ਛੱਡ ਲਏ, ਅਸੀਂ ਕਹਿੰਦੇ ਵੀ ਜਿਹਨਾਂ ਨੇ ਪੈਪ ਪਾਈ ਆ ਉਹਨਾਂ ਦਾ ਬੰਦਾ ਕੋਈ ਮਰਜ਼ੀ ਬੰਦਾ ਭੇਜ ਦੇਣ, ਅਸੀਂ ਸਾਰੀ ਪੈਪ ਮੋਟਰ ਛੱਡ ਕੇ ਜਿਵੇਂ ਉਹ ਕਹਿਣਗੇ ਵਾਲ ਘੱਟ ਖੋਲ ਦਿਓ ਵੱਧ ਖੋਲ ਦਿਓ ਮੋਟਰ ਚਲਾਓ ਨਾ ਚਲਾਓ ਅਸੀਂ ਉਦੋਂ ਮੋਟਰ ਛੱਡ ਲਾਂਗੇ ਜੀ। ਹੁਣ ਜਿਹੜਾ ਪਾਣੀ ਆਊਗਾ ਉਹ ਪੁਰਾਣੀ ਪੈਪ 'ਚ ਆਊਗਾ ਜਾਂ ਨਵੀਂ ਪੈਪ 'ਚ? ਨਹੀਂ ਜੀ, ਉਹ ਪੁਰਾਣੀ ਪੈਪ ਤਾਂ ਉਹਨਾਂ ਨੇ ਜਮਾਂ ਡੈਮੇਜ ਕਰਦੇ ਨੇ ਜੀ, ਪੁਰਾਣੀ ਪੈਪ ਤਾਂ 2-3 ਸਾਲ ਤੋਂ ਲੀਕ ਜਿਹੜੀ ਆ, ਪਰ ਉਹਨਾਂ ਨੇ ਗੱਲ ਨਹੀਂ ਸੁਣੀ, ਹੁਣ ਨਵੀਂ ਪੈਪ ਰਾਹੀਂ ਪਾਣੀ ਆਊਗਾ, ਨਵੀਂ ਪੈਪ ਵੀ ਬਿਲਕੁਲ ਸਹੀ ਨਹੀਂ ਪਾਈ ਜੀ ਉਹਨਾਂ ਨੇ, ਉਹਨਾਂ ਨੇ ਆਪਦੀ ਮਰਜ਼ੀ ਕੀਤੀ ਹੈ ਤਕਰੀਬਨ। ਹੁਣ ਜੇ ਮਤਲਬ ਪਾਣੀ ਆਉਂਦਾ ਤੇ ਲੋਕਾਂ ਨੂੰ ਸਪਲਾਈ ਕਦੋਂ ਤੱਕ ਹੋ ਸਕਦਾ? ਜੇ ਤਾਂ ਜੀ ਸ਼ਾਮ ਨੂੰ ਮੋਟਰ ਚੱਲ ਗਈ ਤਾਂ ਸੁਬਹ ਸਾਡੀ ਸਪਲਾਈ ਚੱਲ ਜੂਗੀ ਜੀ, ਬਸ ਲੈਟ ਨਾ ਜਾਵੇ ਜਾਂ ਕੋਈ ਨਿੱਕੀ ਕੋਈ ਪੈਪ ਦੀ ਗੱਲ ਨਾ ਬਣੇ ਕੋਈ ਵੀ, ਪੈਪ ਆਪਾਂ ਤਾਂ ਕਹਿੰਦੇ ਵੀ ਪਰਮਾਤਮਾ ਸਹੀ ਰੱਖੇ ਪੈਪ ਸਹੀ ਚੱਲੀ ਜਾਵੇ, ਜੇ ਦੁਬਾਰਾ ਕੋਈ ਲੀਕ ਹੁੰਦੀ ਆ ਤੇ ਫਿਰ ਉਹ ਪਾਣੀ ਤਾਂ ਫਿਰ ਬੰਦ ਰਹੂਗਾ, ਇਹ ਨੀ ਪਤਾ ਕਿੰਨੇ ਦਿਨ ਲੱਗ ਜਾਣੀ। ਮੇਰਾ ਨਾਮ ਹੈ ਜਸਵੀਰ ਸਿੰਘ, ਪਿੰਡ ਮਲੋਟ ਜੀ। ਮੁਸ਼ਕਲ ਸਾਨੂੰ ਪੀਣ ਵਾਲੇ ਪਾਣੀ ਦੀ ਹੈ ਜੀ, ਅੱਜ ਘੱਟ ਤੋਂ ਘੱਟ ਵੀ 6-7 ਦਿਨ ਹੋ ਗਏ ਜੀ ਪਾਣੀ ਨਹੀਂ ਆ ਰਿਹਾ ਜੀ, ਪਿੱਛੇ ਕੋਈ ਸੜਕ ਬਣ ਰਹੀ ਹੈ, ਜਿਹੜਾ ਬਾਈਪਾਸ ਬਣ ਰਿਹਾ ਹੈ ਉਹ ਕੋਈ ਸਾਡੀ ਜਿਹੜੀ ਆ ਉਹ ਵੀ ਸੰਭਾਲ ਨਹੀਂ ਕਰ ਰਿਹਾ, ਕਦੇ ਪੈਪ ਤੋੜ ਦਿੰਦੇ ਆ, ਕਦੇ ਕੁਛ ਕੁਛ ਕਰ ਦਿੰਦੇ ਆ। ਇੱਕ ਵਾਰੀ ਸਾਨੂੰ ਬਹੁਤ ਮੁਸੀਬਤ ਹੈ, ਸਾਰਾ ਪਿੰਡ ਹੀ ਹੈ ਜੀ, ਹੁਣ ਪਾਣੀ ਦਾ ਟੈਂਕ ਲੈ ਕੇ ਆਏ ਹਾਂ, ਜੇ ਉਹ ਪਵਾਈਏ ਕਿਸੇ ਤੋਂ 800 ਰੁਪਏ ਦਾ ਲੈ ਕੇ ਆਉਂਦਾ, ਜੇ ਆਪ ਪਾਈਏ ਤਾਂ 1000 ਚ ਪੈਂਦਾ, ਜੇ ਭਰ ਕੇ ਲਿਆਈਏ ਤਾਂ ਜੀ। ਅਸੀਂ ਬਹੁਤ ਪਿਛਲੇ ਮੈਨੂੰ ਲੱਗਦਾ 4-5 ਮਹੀਨਿਆਂ ਤੋਂ ਮੁਸ਼ਕਲ 'ਚ ਆਈ ਜਦੋਂ ਦਾ ਇਹ ਬਾਈਪਾਸ ਬਣਨ ਲੱਗਿਆ।
ਤੇ ਪਿੰਡ ਸਾਰਾ ਹੀ ਇਸ ਦੇ ਕਰਕੇ ਤੇ ਗੰਦਾ ਪਾਣੀ ਆ ਰਿਹਾ ਜਿੱਥੋਂ ਪਾਈਪ ਟੁੱਟ ਜਾਂਦੀ ਹੈ, ਕੋਈ ਜੋੜਦਾ ਨਹੀਂ ਗਾ ਜੀ ਉਸ ਨੂੰ। ਹੁਣ 8 ਦਿਨ ਹੋ ਗਏ ਜੀ ਅਜੇ ਲਗਾਤਾਰ ਪਾਣੀ, 8 ਦਿਨ ਹੋ ਗਏ ਪਾਣੀ ਨਹੀਂ ਆਇਆ ਜਾ ਕੇ। ਪਾਣੀ ਸਾਰਾ ਕੋਈ ਟੈਂਕ ਲਿਆਉਂਦਾ ਜੀ, ਕੋਈ ਜਾ ਕੇ ਕਸੀਆਂ ਤੋਂ ਲਿਆਉਣੇ ਜੀ ਪਾਣੀ, ਜਿਹੜਾ ਗੰਧ ਲਿਆ ਆਈ ਜਾਂਦਾ ਤੇ ਡਰੰਮ ਕਰ ਲਿਆਉਂਦਾ, ਕੋਈ ਗੱਡੀਆਂ ਤੇ ਡਰੰਮ ਧਰ ਕੇ ਲਿਆਉਂਦਾ ਜੀ। ਤੇ ਪੀਣ ਵਾਲਾ ਪਾਣੀ ਦੀ ਤਾਂ ਬਹੁਤ ਜ਼ਿਆਦਾ ਹੀ ਮੁਸ਼ਕਿਲ ਹੈ ਜੀ, ਪੀ ਵੀ ਨਹੀਂ ਸਕਦੇ ਇਸ ਪਾਣੀ ਨੂੰ ਅਸੀਂ, ਨਾ ਕੱਪੜੇ ਧੋ ਸਕੇ ਇਹਦੇ ਵਿੱਚ, ਤੇ ਰੇਤਾ ਆਉਂਦਾ ਪਿੱਛੋਂ ਜੀ ਉੱਥੋਂ ਜਿੱਥੋਂ ਟੁੱਟ ਜਾਂਦੀ ਹੈ ਪੈਪ। ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ। ਸਾਨੂੰ ਪਾਣੀ ਦੀ ਮੁਸ਼ਕਿਲ ਹੈ, 8 ਦਿਨ ਹੋ ਗਏ ਪੈਪ ਟੁੱਟੀ ਨੂੰ, ਅਤੇ ਉੱਥੇ ਜਾ ਜੂ ਕੇ ਵੀ ਆਏ ਬੰਦੇ ਸਾਰੇ, ਅਤੇ ਉੱਥੇ ਕਿੱਧਰ ਗੱਲ ਹੀ ਨਹੀਂ ਸੁਣ ਰਹੇ ਕਿਸੇ ਦੀ, ਇੰਨੀ ਪਾਣੀ ਦੀ ਦਿੱਕਤ ਆ ਵੀ ਕੱਪੜੇ ਧੋਣ ਤੋਂ ਬੈਠੇ ਹਾਂ ਅਸੀਂ, ਟੈਨਸ਼ਨ ਅੱਧੇ ਤਾਂ ਬਿਮਾਰੀ ਹੋਏ ਪਏ ਟੈਨਸ਼ਨ ਨਾਲ। ਗਰਮੀ ਦਾ ਮਹੀਨਾ ਵੀ ਨਹਾਉਣਾ ਵੀ ਹੁੰਦਾ, ਲੀੜਾ ਕੱਪੜਾ ਧੋਣਾ, ਸਾਰਾ ਤਾਂ ਪਾਣੀ ਦੇ ਕੰਮ ਹੈ, ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ, ਅਤੇ ਕੋਈ ਦੇਖ ਹੀ ਲਿਆ, ਧਿਆਨ ਹੀ ਨਹੀਂ ਦੇ ਰਿਹਾ ਇੱਧਰ। ਫਿਰ ਕਿੱਥੋਂ ਲੈ ਕੇ ਆਉਣੇ ਪਾਣੀ ਜਾਂ ਕੀ ਕਰ? ਲੈ ਕੇ ਕਿ ਟੈਂਕੀਆਂ ਟੁੱਕੀਆਂ ਮੰਗਾਉਂਦੇ ਹਾਂ, ਕਦੇ ਕਿਸੇ ਤੋਂ ਮੁੱਲ ਲੈਂਦੇ, 700-700 ਦੀ ਟੈਂਕੀ ਤਾਂ ਮਿਲਦੀ ਹੈ ਹੁਣ, ਇਹਦੇ ਫਿਲਟਰ ਪਾਣੀ ਚੱਕ ਕੇ ਲਿਆਉਂਦੇ ਮੋਟਰਸਾਈਕਲ 'ਤੇ ਪੀਣ ਵਾਸਤੇ, ਨਾ ਪੀਣ ਨੂੰ ਪਾਣੀ ਹੈ ਘਰੇ, ਨਾ ਨਹਾਉਣ ਨੂੰ ਪਾਣੀ, ਨਾ ਕੱਪੜੇ ਧੋਣ ਨੂੰ ਪਾਣੀ ਆ। 8 ਦਿਨ ਹੋ ਗਏ, ਗਰਮੀ ਦਾ ਮਹੀਨਾ, ਇਹ ਮੁਸ਼ਕਿਲ ਹੈ ਸਾਡੀ। ਕੀ ਮੰਗ ਹੈ? ਮੰਗ ਇਹ ਵੀ ਛੇਤੀ ਤੋਂ ਛੇਤੀ ਪਾਣੀ ਛੱਡਿਆ ਜਾਵੇ, ਹੈਂ, ਲਾਈਟ ਬਿਨਾਂ ਪਾਣੀ ਬਿਨਾਂ ਬਿਲਕੁਲ ਨਹੀਂ ਸਰਦਾ ਗਰਮੀ ਦੇ ਵਿੱਚ, ਅਸੀਂ ਤਾਂ ਕਹਿੰਦੇ ਹੁਣੇ ਛੱਡਣ ਪਾਣੀ।